बड़े विवाद हुए गाणियां दे, रणजीत बावा दा विवाद होया कि गीत वधिया सी चलो पर विवाद दे विच कुछ नहीं सी उहदे विच बिल्कुल सच सी। साडी गल की है कि असीं सच सुनना पसंद नहीं करदे गे। लोकी कहिंदे हीर जम्मे तां सही पर साडे घरे ना जम्मे, किसी होर दे जम्मे, इह किवें हो सकदा। हुण चमकीला उस्ताद जी की डैथ हो गई सी ते उन्होंने मरवाया गया, मरवाया गया एक साजिश के तहत। सो कारण बनाता भी गंदे गीत गाँव, गलत शब्दावली यूज की है। की चमकीले ने साथों बाबा खोलिया तेरा ननकाना नहीं गाया, की चमकीले ने तलवार मैं कलंगी धर दी नहीं गाया। सो एक कलाकार अज मैं इतने हाँ, मैनू कल कित कविशरी हो रही है, मैं मैनू कविशरी भी आँगी, मैं कविशरी करूँगा। जे कि शब्द गायन हो रहा मैं पग बन के मैं शब्द भी गा सकता, जे कि गजल गाउनी है तो गजल भी गा सकती हैं, जे कि यंग जनरेशन है तो नचण टप्पण का मूड है तो उत्थे फिर उदा का माहौल हो जाता। सो मैं यही कहना चाहना कि गीत नू गीत दे तौर पर लो, एंटरटेनमेंट के तौर पर लो, उन्हें सीरीयस ना लो। पहला तो बब्बू मान साहब उन्होंने भी मिलना हो मशूक सेठ कोई जगह नहीं कमाद वर्गी चक लो रिवालवर रफलों से कब्जा लेना है। सो एक मैं यही कहता मान साहब ने गलत गाया, एक समा होंदा हरेक हरेक बंदे वास्ते गाउणा हुंदा, उहनू एंटरटेनमेंट दे तौर ते लो, तुसी उहनू सीरीयसली क्यों लैंदे हो। सो एक गोली मारनी तां बहुत सौखी है किसे दे, और गाणे नू मेरी मेहनत आ सारे अगे कि गाणियां नू इदां दिआं नू एंटरटेनमेंट दे तौर ते लो, ना कि इमोशनली अटैच हो उहनां नाल, ना कि सिर्फ सुणिआ कीता बस नच्चे टप्पे, दैट्स इट, इंजॉय करो। सो इह जरूरी नहीं गा कि असीं हथियार वाले गाणे गा के हिट कर सकदे हां, और कलाकार का यह फर्ज होंदा कि जो भी कोई कलाकार नाम बनाउंदा आपदा बच्चे आपदा आइडल मान लेंदे आ, जिवें असी शाहरुख खान होना आपदा आइडल मान लिया, किसी होर एक्टर नू जो शाहरुख करूंगा वह मैं करूँगा, मैं उसकी रीस करूँगा, जो सिगरेट पींदा तां मैं संजय दत्त नू देख के किन्ने मुंडे चाहता। एक दिन गड्डियां वाले साडे पिंडे आए बन जा रहे, शाम लाट विच पिंड दे चढ़दे पासे करे उतारे, लंब सलमियां बंग वर्गियां सी बनजार कुड़ियां, रंग मुश्की ते नैन नरगजी खंड बिछरी दियां पुड़ियां, ओ एक दिन गली च होका देखे लंघे इक वणजारी, चित करदा ना पुछला उहदा लगदी बहुत प्यारी, मेरे कोलों लंघदी लंघदी हस के टिचर कर गई, वे तू भी कुछ लै लै सरदारा जान कट के धर गई, ओ एक दिन मेरी भाभी ने उसी चरखा कत के धरता, चोरी चोरी मैं चरखे दा टकला विंगा करता, दूजे दिन जा चरखा ढाया चरखा तंद तरेड़े, भाभी कहिंदी गल सुन दिओ रवे गल सुन हो के नेड़े, वे निक्का जा कम कर दे मेरे छेती उड के जावी, पिंड विच फिरदी होणी गड्डियां वाली सद के ल्यावी, ओ भाभी दी गल सुन के मैं भी पैर जुत्ती ना पाई, मार दड़ू के तरदी जांदी जा तेरी मरगाई, हस के कहिंदी वे सरदारा, हस के कहिंदी वे सरदारा किधर फरना भज्जिया, संग दे जिने कह दिता तेनू भाभी ने घरे सद्या, ओ मेरे पिछे पिछे तुरपी भरियां दी पटराणी, सुनिया गलिया सिखर दुपहरां जान तुरे दो प्रैम उदय टीवी चैनल देखने वाले सारे दर्शकों जोगिंद्र गैल मोगा वालों सत श्री अकाल जी। दोस्तों अज असी पहुँचे हैं मोगा जिला के पिंड रामूवाला नवा विखे, जिथे कि असी पंजाबी लोक गायक दिलराज जिन्हों का गाना आया सी गड्डियां वाली तारो, जिसनों कि लोक गीत का दर्जा हासिल है, अते उन्हां दा एक नवा गीत अज ही रिलीज होया है अधूरे काम। असी पहुँचे हाँ उन्हां दे पिंड, करांगे दिलराज दे नाल ਗੱਲਬਾਤ। ਦਿਲਰਾਜ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਅਤੇ ਪ੍ਰਾਈਮ ਉਹਦੇ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਆਪਣੇ ਦਿਲਰਾਜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਰਾਜ ਜੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਆਪਣੇ ਪਰਿਵਾਰ ਬਾਰੇ ਜਾਣਕਾਰੀ ਦਿਓ ਜੀ। ਜੀ, ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ, ਮਦਰ, ਐਂਡ ਅਸੀਂ ਦੋ ਬ੍ਰਦਰ, ਵੱਡਾ ਬ੍ਰਦਰ ਮੇਰੇ ਡਾਕਟਰ, ਵੈਟਰਨਰੀ ਡਾਕਟਰ, ਐਂਡ ਅਸੀਂ ਸਾਡੇ ਚਾਰ ਸਿਸਟਰ ਨੇ, ਮੇਰੇ ਚਾਰ ਭੈਣਾਂ ਨੇ, ਔਰ ਤਿੰਨ ਮੈਰਿਡ, ਇੱਕ ਅਨਮੈਰਿਡ ਨੇ, ਅਤੇ ਵਧੀਆ ਫੈਮਿਲੀ ਹੈ ਜੀ। ਠੀਕ, ਸਾਰਾ ਕੁਛ ਪਰਮਾਤਮਾ ਦੀ ਕਿਰਪਾ। ਤੁਸੀਂ ਮੈਰਿਡ ਹੋ ਜੀ? ਨਹੀਂ ਜੀ, ਮੈਂ ਹਲੇ ਮੈਰਿਡ ਨਹੀਂ। ਓਕੇ, ਅਤੇ ਸਰ ਜਿਹੜਾ ਇਹ ਗਾਉਣ ਦਾ ਸ਼ੌਕ ਤੁਹਾਨੂੰ ਕਿਸ ਤਰ੍ਹਾਂ ਪਿਆ? ਗਾਉਣ ਦਾ ਸ਼ੌਕ ਐਕਚੁਅਲੀ ਪਰਿਵਾਰ ਦੇ ਵਿੱਚ ਮੇਰੇ ਮਾਮਾ ਜੀ ਰਣਜੀਤ ਮਣੀ ਸਾਹਿਬ ਪੰਜਾਬੀ ਲੋਕ ਗਾਇਕ, ਅਤੇ ਬਚਪਨ ਤੋਂ ਉਹਨਾਂ ਨੂੰ ਸੁਣਿਆ, ਅਤੇ ਇੱਕ ਅੰਦਰ
चिणग होंगी है ना, एक चिणग जी पैदा हुई है। तो बाद च स्कूल दे विच प्राइमरी स्कूल च दाखला लिया, तो टीचर ने कहना भी तेरे मामा जी का कोई गाना सुना बाल सभा दे विच। सो इदा इदा सुनाउंदे उन्होंने, मतलब मेरी कला नूं बाहर कढ़िया। सो हर इंसान दे विच कोई ना कोई कला तो जरूर ही होंदी है जी। तो गॉड गिफ्ट होंदा, पर उन्हू कढ़ना आपदे अंदरों, उन्हू तराशना है, ये तुहाडे अपने आप ते डिपेंड करदा कि तुसीं उन्हू किस तरीके नाल तराशदे हो और कित्थों तक उहदे ते मेहनत करदे हो। ਇਹ ਫਿਰ ਸਰ ਤੁਸੀਂ ਗਾਉਣ ਦੀ ਕਿਸੇ ਕੋਲ ਤਾਲੀਮ ਹਾਸਲ ਕੀਤੀ, ਤੁਹਾਡੇ ਗੁਰੂ ਕੌਣ ਨੇ ਜੀ? ਬਕਾਇਦਾ ਮੈਂ ਗੁਰੂ ਦੀ ਰਸਮ ਨਹੀਂ ਕੀਤੀ ਗੀ, ਔਰ ਪਰ ਮੈਂ ਦਿਲੋਂ ਉਸਤਾਦ ਬਰਕਤ ਸਿੱਧੂ ਸਾਹਿਬ ਨੂੰ ਆਪਣਾ ਉਸਤਾਦ ਮੰਨਦਾ ਜੀ। ਸੂਫੀ ਗਾਇਕੀ ਦੇ ਵਿੱਚ ਬੜਾ ਵੱਡਾ ਨਾਂ ਹੈ ਉਹਨਾਂ ਦਾ, ਅਤੇ ਮੈਂ 3-4 ਸਾਲ ਉਹਨਾਂ ਦੀ ਸੰਗਤ ਵੀ ਕੀਤੀ ਹੈ, ਉਹਨਾਂ ਦੇ ਬੇਟੇ ਲਾਡੀ ਭਾਜੀ ਹੁਣਾਂ ਨਾਲ ਰਿਹਾ, ਅਤੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਸਾਰਾ ਗਰੁੱਪ ਬਾਈ ਰਾਜ ਬਰਾੜ ਸਾਹਿਬ ਉਹਨਾਂ ਨਾਲ ਜਾਂਦਾ ਰਿਹਾ ਸੀ। ਸੋ ਇੱਦਾਂ ਸਟੇਜਾਂ 'ਤੇ ਗਾਉਂਦੇ ਵੇਖਣਾ ਅਤੇ ਕਈ ਲੋਕਾਂ 'ਚ ਵਿਚਰਨਾ, ਕਿਉਂਕਿ ਮੇਰਾ ਮੰਨਣਾ ਸੀ ਕਿ ਇਕੱਲਾ ਵਧੀਆ ਗਾਉਣ ਨਾਲ ਵੀ ਕੁਛ ਨਹੀਂ ਬਣਨਾ ਗਾ, ਕਿਉਂਕਿ ਕਲਾਕਾਰ ਇੱਕ ਪਬਲਿਕ ਪ੍ਰੋਪਰਟੀ ਹੁੰਦਾ ਜੀ। ਸੋ ਉਹ ਇਕੱਲਾ ਕਲਾਕਾਰ ਹੋਣ ਦੇ ਨਾਤੇ ਉਹਦੇ ਹੋਰ ਫਰਜ਼ ਵੀ ਬਹੁਤ ਹੁੰਦੇ ਆ ਜਿਹੜੇ ਲੋਕਾਂ ਤੱਕ ਪਹੁੰਚਾਉਣੇ ਹੁੰਦੇ ਆ। ਸੋ ਹਮੇਸ਼ਾ ਜਿੱਥੇ ਵੀ ਗਏ ਕੁਛ ਨਵਾਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ ਜੀ। ਸਰ ਹੁਣ ਤੱਕ ਤੁਹਾਡੀ ਕਿੰਨੀਆਂ ਟੇਪਾਂ ਆ ਚੁੱਕੀਆਂ ਜੀ? ਮੇਰੀਆਂ 2 ਟੇਪਾਂ ਫੁੱਲ ਅਮਰ ਆਡੀਓ ਤੋਂ। ਪਹਿਲੀ ਟੇਪ ਦਿਲ ਤੋਂ ਦਿਲ ਤੱਕ 2012 ਦੇ ਵਿੱਚ ਆਈ ਸੀ, ਅਤੇ ਉਹ ਬਚਨ ਬੇਦਲ ਸਾਹਿਬ ਉਹਨਾਂ ਦੀ ਪ੍ਰੈਜੈਂਟੇਸ਼ਨ ਸੀ, ਅਤੇ ਮੈਂ ਘੱਟੋ ਘੱਟ 6-7 ਸਾਲ ਉਹਨਾਂ ਕੋਲ ਰਿਹਾ, ਉਹਨਾਂ ਦੀ ਸੰਗਤ ਕੀਤੀ, ਬੜਾ ਕੁਛ ਸਿੱਖਿਆ ਉਹਨਾਂ ਤੋਂ ਜੀ। ਅਤੇ ਫਿਰ ਦੂਸਰੀ ਟੇਪ 2015 ਦੇ ਵਿੱਚ ਦਰਵਾਜ਼ਾ ਕੀਤੀ ਅਸੀਂ, ਜੋ ਮੇਰੇ ਬਹੁਤ ਅਜ਼ੀਜ਼ ਬਾਈ, ਸਾਡੇ ਵੱਡੇ ਬਾਈ ਜੀ, ਮੇਰਾ ਵੱਡਾ ਭਰਾ ਕੈਲੀਫੋਰਨੀਆ ਤੋਂ ਸਾਜਨ ਸਿੰਘ ਕੁਹਾੜ USA ਤੋਂ, ਅਤੇ ਉਹਨਾਂ ਦੀ ਪ੍ਰੈਜੈਂਟੇਸ਼ਨ ਸੀ, ਕੈਸੇਟ ਦਾ ਨਾਂ ਸੀ ਦਰਵਾਜ਼ਾ, ਉਹਨੂੰ ਵੀ ਅਮਰ ਆਡੀਓ ਨੇ ਹੀ ਰਿਲੀਜ਼ ਕੀਤਾ ਸੀਗਾ। ਉਹਦੇ ਗਾਣੇ ਫਿਰ ਕਾਫੀ ਪਰਦੇਸ਼ ਚੰਨ ਵੇਖਿਆ, ਅਤੇ ਉਹਦੇ 'ਚ ਮਿੰਟੂ ਮਹਿਤਾਬ ਬਾਈ ਦੇ ਗਾਣੇ। ਸੋ ਰਲਮਾ ਮਿਲਮਾ ਸਾਡਾ ਵਧੀਆ ਟੀਮ ਵਰਕ ਸੀ। ਸਾਲਮਵੀਰ ਦੇ ਵੀਡੀਓ ਸੀ ਪਰਦੇਸ਼ ਗਾਣੇ ਜੀ, ਉਹਨੂੰ ਵੀ ਵਧੀਆ ਹੁੰਗਾਰਾ ਮਿਲਿਆ। ਅਤੇ ਉਦੋਂ ਬਾਅਦ 'ਚ ਅਸੀਂ ਗੀਤ ਰੰਗਬਾਜ਼ ਬਾਈ ਸਾਜਨ ਸਿੰਘ ਕੁਹਾੜ ਉਹਨਾਂ ਦਾ ਕੀਤਾ ਸੀ, ਅਤੇ ਰੰਗਬਾਜ਼ ਤੋਂ ਬਾਅਦ ਕਾਫੀ ਸਮਾਂ ਗੈਪ ਪੈ ਗਿਆ ਸੀਗਾ, ਅਤੇ ਗਾਣੇ ਕਾਫੀ ਤਿਆਰ ਸੀਗੇ, ਹੁਣ ਵੀ ਘੱਟੋ ਘੱਟ 6 ਗਾਣੇ ਤਿਆਰ ਨੇ, ਅੱਗੇ ਦੱਸਦੇ ਹਾਂ ਉਹਨਾਂ ਬਾਰੇ ਤੁਹਾਨੂੰ, ਅਤੇ ਹੌਲੀ ਹੌਲੀ ਕਰਕੇ ਰਿਲੀਜ਼ ਕਰ ਰਹੇ ਹਾਂ। ਸੋ ਸਾਰੇ ਗਾਣਿਆਂ ਨੂੰ ਰੰਗਬਾਜ਼ ਨੂੰ ਵੀ ਬਹੁਤ ਪਿਆਰ ਦਿੱਤਾ, ਅਤੇ ਹੁਣ ਨਵਾਂ ਗਾਣਾ ਆ ਰਿਹਾ ਜੋ ਤੁਹਾਨੂੰ ਪਤਾ ਉਹਦੇ ਬਾਰੇ ਵੀ। ਇੱਕ ਤੁਹਾਡਾ ਸਰ ਪਿੱਛੇ ਜੇ ਗਾਣਾ ਬਹੁਤ ਮਸ਼ਹੂਰ ਹੋਇਆ ਸੀ ਗੱਡੀਆਂ ਵਾਲੀ ਤਾਰ, ਉਹਦੇ ਸੰਬੰਧਿਤ ਦੋ ਜਾਂ ਗੱਡੀਆਂ ਵਾਲੀ ਤਾਰੋ ਗੀਤ ਮੇਰੀ ਰੂਹ ਆ ਜੀ, ਔਰ ਬਿਨਾਂ ਕਿਸੇ ਗੱਲ ਤੋਂ ਜਾਂ ਲੋਕਾਂ ਨੇ ਕਮੈਂਟਸ ਜਾਂ ਯੂਟਿਊਬ 'ਤੇ ਜਿੱਥੇ ਕਿਤੇ ਵੀ ਮੀਡੀਆ ਦੇ ਦੁਆਰਾ ਉਹ ਗੀਤ ਪਹੁੰਚਿਆ, ਤਾਂ ਲੋਕਾਂ ਨੇ ਆਪ ਮੁਹਾਰੇ ਉਸ ਗੀਤ ਨੂੰ ਲੋਕ ਗੀਤ ਦਾ ਨਾਂ ਦਿੱਤਾ ਹੈ। ਮੈਂ ਬਹੁਤ ਕਮੈਂਟ ਪੜ੍ਹੇ, ਵੈਰੀ ਨਾਈਸ ਲੋਕ ਗੀਤ। ਸੋ ਕਿਸੇ ਗੀਤ ਨੂੰ ਲੋਕ ਗੀਤ ਦਾ ਦਰਜਾ ਦੇਣਾ, ਆਪਾਂ ਕਿਸੇ ਨੂੰ ਕਹਿੰਦੇ ਹੁੰਦੇ ਹਾਂ ਵੀ ਜਾ ਵੀ ਮਰ ਜਾਣਾ ਤੇਰੀ ਉਮਰ ਲੋਕ ਗੀਤ ਜਿੰਨੀ ਹੋਵੇ। ਸੋ ਇਹ ਬਹੁਤ ਵੱਡੀ ਗੱਲ ਆ ਕਿ ਐਡਾ ਗੀਤ ਮੇਰੀ ਝੋਲੀ 'ਚ ਪਿਆ, ਜਿਹਨੇ ਮੇਰੀ ਪਹਿਚਾਣ ਬਣਾਈ। ਯਾਰ ਅੱਜ ਵੀ ਦਿਲਰਾਜ ਨੂੰ ਜੇ ਲੋਕ ਜਾਣਦੇ ਆ ਤਾਂ ਉਹ ਗੱਡੀਆਂ ਵਾਲੀ ਤਾਰੋਂ ਦੇ ਨਾਂ 'ਤੇ ਜਾਣਦੇ ਆ। ਸੋ ਉਸ ਗੀਤ 'ਤੇ ਮੇਰੀ ਬਹੁਤ ਮਿਹਨਤ ਹੋਈ ਉਸ ਐਲਬਮ 'ਤੇ ਪੂਰੀ, 'ਤੇ ਬਹੁਤ ਸੋਹਣਾ ਮੈਟਰ ਸੀਗਾ ਔਰ ਲੋਕਾਂ ਨੇ ਪਸੰਦ ਵੀ ਕੀਤਾ, ਔਰ ਕੈਨੇਡਾ ਦੇ 2 ਟੂਰਾਂ ਦੇ ਵਿੱਚ ਲੋਕਾਂ ਨੇ ਤਾਰੋਂ ਨੂੰ ਹੋਰ ਗਾਣਿਆਂ ਨੂੰ ਬਹੁਤ ਸਾਰੇ ਸ਼ੋਅ ਨੂੰ ਬਹੁਤ ਪਿਆਰ ਦਿੱਤਾ ਹੈ। ਅਤੇ ਜਸਵੀਰ ਗੁਣਾਚੌਰੀਆ ਸਾਹਿਬ ਪੰਜਾਬੀ ਮਾਂ ਬੋਲੀ ਦੇ ਬਹੁਤ ਅੱਛੇ ਸ਼ਾਇਰ ਨੇ, ਅਤੇ ਉਹਨਾਂ ਦੀ ਬਦੌਲਤ ਸਦਕਾ ਮੈਂ ਕੈਨੇਡਾ ਪਹੁੰਚਿਆ ਉਹਨਾਂ ਦੇ ਬੁਲਾਵੇ 'ਤੇ, ਅਤੇ ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਸਾਰੇ ਕੈਨੇਡਾ ਜਿੱਥੇ ਜਿੱਥੇ ਵੀ ਮੈਂ ਗਿਆ, ਐਡਮਿੰਟਨ, ਕੈਲਗਰੀ, ਟੋਰਾਂਟੋ, ਸਾਡੇ ਰਾਮੂ ਵਾਲੇ ਤੋਂ ਬਾਪੂ ਪਾਰਸ ਦੀ ਫੈਮਿਲੀ, ਸਾਰੀ ਬਾਈ ਪਾਪਾ ਰਾਮੂ ਵਾਲੀ ਆ, ਨਿਊਜ਼ੀਲੈਂਡ ਵਾਲੇ, ਸਾਰੇ ਦੋਸਤਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਦਿਲਰਾਜ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ ਜੀ, ਜਿਹੜੇ ਅੱਜ ਕੱਲ੍ਹ ਹਰੇਕ ਬੱਚਿਆਂ ਕੋਲ ਮੋਬਾਈਲ ਫੋਨ ਹੁੰਦੇ ਆ ਜੀ ਜੀ, ਪਰ ਜਿਹੜੇ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਗਾਣੇ ਸਿੰਗਰ ਗਾ ਰਹੇ ਆ ਹਥਿਆਰਾਂ ਦੇ, ਨਸ਼ਿਆਂ ਦੇ, ਉਸ ਦਾ ਕੀ ਪ੍ਰਭਾਵ ਬੱਚਿਆਂ 'ਤੇ ਪੈਂਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਜੀ, ਬੱਚਿਆਂ 'ਤੇ ਉਹਦਾ ਬਹੁਤ ਜ਼ਿਆਦਾ ਪ੍ਰਭਾਵ ਬੁਰਾ ਪੈਂਦਾ ਜੀ, ਕਿਉਂਕਿ ਜੋ ਬੱਚੇ ਆ ਉਹਨਾਂ ਦਾ ਮਨ ਵੀ ਕੋਰੇ ਕਾਗਜ਼ ਵਰਗਾ ਹੁੰਦਾ ਜੀ, ਔਰ ਜੋ ਉੱਤੇ ਵਾਹਿਆ ਜਾਵੇ ਮੇਰਾ ਖਿਆਲ ਤਮਾਮ ਉਮਰ ਉਹਦੇ ਨਾਲ ਰਹਿੰਦਾ ਹੈ, ਜੋ ਸਾਡੀ ਚੀਜ਼ ਸਬਕੌਨਸ਼ੀਅਸ ਮਾਇੰਡ ਦੇ ਵਿੱਚ ਚਲੀ ਜਾਂਦੀ ਆ। ਔਰ ਜੋ ਯੰਗ ਨੇ ਉਹਨਾਂ ਨੂੰ ਤਾਂ ਚਲੋ ਪਤਾ ਹੀ ਆ, ਪਰ ਜਿੱਥੋਂ ਤੱਕ ਮੋਬਾਈਲ ਦੇ, ਮੈਂ ਥੋੜ੍ਹੀ ਜਿਹੀ ਮੋਬਾਈਲ ਦੀ ਗੱਲ ਵੀ ਕਰਨਾ ਚਾਹੁੰਦਾ ਵੀ ਇੰਨੀਆਂ ਸਦੀਆਂ ਬਾਅਦ
ਲੱਖਾਂ ਸਾਲਾਂ ਬਾਅਦ ਅੱਜ ਬੰਦੇ ਦੇ ਦਿਮਾਗ ਦਾ ਵਿਕਾਸ ਹੋਇਆ ਕਿ ਅੱਜ ਅਸੀਂ ਸਾਡੇ ਹੱਥ 'ਚ ਇੱਕ ਐਸੀ ਟੈਕਨੋਲੋਜੀ ਆਈ ਆ ਕਿ ਅਸੀਂ ਇੱਥੇ ਬੈਠੇ ਬੈਠੇ ਪੂਰੇ ਵਰਲਡ 'ਚ ਗੱਲ ਪਹੁੰਚਾ ਸਕਦੇ ਹਾਂ ਉਹਦੀ। ਮੀਡੀਆ ਦਾ ਯੁੱਗ ਆ, ਮੋਬਾਈਲ ਦਾ ਯੁੱਗ ਆ, ਮੁੱਠੀ 'ਚ ਆ ਤੁਹਾਡੇ ਦੁਨੀਆ। ਸੋ ਉਸਦੀ ਗਲਤ ਵਰਤੋਂ ਨਾ ਕੀਤੀ ਜਾਵੇ। ਹਾਂ, ਗੁਰੂ ਨਾਨਕ ਸਾਹਿਬ ਵੇਲੇ ਜਦੋਂ ਉਹਨਾਂ ਨੇ ਆਪਦੀਆਂ ਕੋਈ ਉਪਦੇਸ਼ ਦੇਣੇ ਸੀ ਤਾਂ ਮਸਾਂ ਦਸਾਂ ਲੋਕਾਂ ਤੱਕ ਪਹੁੰਚਦਾ ਸੀਗਾ, ਕਿਉਂਕਿ ਸਾਧਨ ਹੈ ਨਹੀਂ ਸੀਗੇ। ਉਹਨਾਂ ਨੂੰ ਤੁਰ ਕੇ ਉਦਾਸੀਆਂ ਕਰਨੀਆਂ ਪਈਆਂ, ਤੁਰ ਤੁਰ ਕੇ ਜਾ ਜਾ ਕੇ ਲੋਕਾਂ ਨੂੰ ਤਰਕ ਦੇ ਕੇ ਗੱਲਾਂ ਸਮਝਾਉਣੀਆਂ ਪਈਆਂ ਵੀ ਆਹ ਆਹ ਨਹੀਂ, ਆਹ ਸਹੀ ਆ, ਵਹਿਮਾਂ ਭਰਮਾਂ ਚੋਂ ਨਿਕਲੋ। ਮੇਰੇ ਖਿਆਲ ਜੇ ਅੱਜ ਨਾਨਕ ਸਾਹਿਬ ਦੁਨੀਆਂ 'ਤੇ ਹੁੰਦੇ ਤਾਂ ਉਹ ਵੀ ਮੋਬਾਈਲ 'ਤੇ ਇੱਦਾਂ ਹੀ ਕਰਦੇ, ਕਿਉਂਕਿ ਟੈਕਨੋਲੋਜੀ ਦਾ ਯੁੱਗ ਆ। ਸੋ ਟੈਕਨੋਲੋਜੀ ਦੇ ਯੁੱਗ ਦੇ ਹਿਸਾਬ ਨਾਲ ਜੇ ਅਸੀਂ ਕੋਈ ਚੀਜ਼ ਪਹੁੰਚਾਉਣੀ ਆ ਲੋਕਾਂ ਤੱਕ ਤਾਂ ਮੈਂ ਕਹਿੰਦਾ ਵੀ ਮੋਬਾਈਲ ਇੱਕ ਐਸਾ ਹਥਿਆਰ ਹੈ ਕਿ ਅਸੀਂ ਸਾਡੇ ਕੋਲ ਚੀਜ਼ ਆ ਅਤੇ ਉਹਦੇ ਮਾਧਿਅਮ ਰਾਹੀਂ ਅਸੀਂ ਕਿਤੇ ਵੀ ਚੰਗੇ ਮੈਸੇਜ ਪਹੁੰਚਾਵਾਂ ਹਮੇਸ਼ਾ ਜਿੱਥੇ ਵਧੀਆ ਰਹੇ। ਪਿੱਛੇ ਜੇ ਬੜੇ ਵਿਵਾਦ ਹੋਏ ਗਾਣਿਆਂ ਦੇ, ਰਣਜੀਤ ਬਾਵਾ ਦਾ ਵਿਵਾਦ ਹੋਇਆ ਕਿ ਗੀਤ ਵਧੀਆ ਸੀ ਚਲੋ, ਪਰ ਵਿਵਾਦ ਦੇ ਵਿੱਚ ਕੁਛ ਨਹੀਂ ਸੀ ਉਹਦੇ ਵਿੱਚ, ਬਿਲਕੁਲ ਸੱਚ ਸੀ। ਸਾਡੀ ਗੱਲ ਕੀ ਹੈ ਕਿ ਅਸੀਂ ਸੱਚ ਸੁਣਨਾ ਪਸੰਦ ਨਹੀਂ ਕਰਦੇ ਗੇ। ਲੋਕ ਕਹਿੰਦੇ ਹੀਰ ਜੰਮੇ ਤਾਂ ਸਹੀ ਪਰ ਸਾਡੇ ਘਰੇ ਨਾ ਜੰਮੇ, ਕਿਸੇ ਹੋਰ ਦੇ ਜੰਮੇ, ਇਹ ਕਿਵੇਂ ਹੋ ਸਕਦਾ? ਸੋ ਇਹ ਸੱਚਾਈ ਆ, ਇਹਨੂੰ ਤੁਹਾਨੂੰ ਐਕਸੈਪਟ ਕਰਨਾ ਪੈਣਾ, ਇਹ ਜ਼ਿੰਦਗੀ ਦੀ ਸੱਚਾਈ ਆ। ਔਰ ਜਿੱਥੋਂ ਤੱਕ ਹਥਿਆਰਾਂ ਵਾਲੇ ਗਾਣੇ ਦੀ ਗੱਲ ਆ, ਅਤੇ ਇਦੂ ਤਾਂ ਪਹਿਲਾਂ ਤਾਂ ਬੱਬੂ ਮਾਨ ਸਾਹਿਬ ਉਹਨਾਂ ਨੇ ਵੀ ਮਿਲਣਾ ਹੋਵੇ ਜੇ ਮਸ਼ੂਕ ਨੂੰ ਸਿਹਤ ਕੋਈ ਜਗ੍ਹਾ ਨਹੀਂ, ਕਮਾਦ ਵਰਗੀ ਚੱਕ ਲਓ ਰਿਵਾਲਵਰ, ਰਫਲਾਂ 'ਤੇ ਕਬਜ਼ਾ ਲੈਣਾ ਹੈ। ਸੋ ਇੱਕ ਮੈਂ ਇਹ ਨਹੀਂ ਕਹਿੰਦਾ ਮਾਨ ਸਾਹਿਬ ਨੇ ਗਲਤ ਗਾਇਆ, ਇੱਕ ਸਮਾਂ ਹੁੰਦਾ ਹਰੇਕ ਬੰਦੇ ਵਾਸਤੇ ਗਾਉਣਾ ਹੁੰਦਾ, ਉਹਨੂੰ ਐਂਟਰਟੇਨਮੈਂਟ ਦੇ ਤੌਰ 'ਤੇ ਲਓ, ਤੁਸੀਂ ਉਹਨੂੰ ਸੀਰੀਅਸਲੀ ਕਿਉਂ ਲੈਂਦੇ ਹਾਂ? ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਇੱਕ ਪਲ ਦੀ ਗਲਤੀ ਦਾ ਤੁਹਾਨੂੰ ਸਦੀਆਂ ਤੱਕ ਖਮਿਆਜ਼ਾ ਭੁਗਤਣਾ ਪੈ ਸਕਦਾ? ਸੋ ਇੱਕ ਗੋਲੀ ਮਾਰਨੀ ਤਾਂ ਬਹੁਤ ਸੌਖੀ ਹੈ ਕਿਸੇ ਦੇ, ਔਰ ਗਾਣੇ ਨੂੰ ਮੇਰੀ ਮਿਹਨਤ ਆ ਸਾਰੇ ਅੱਗੇ ਕਿ ਗਾਣਿਆਂ ਨੂੰ ਇੱਦਾਂ ਦਿਆਂ ਨੂੰ ਐਂਟਰਟੇਨਮੈਂਟ ਦੇ ਤੌਰ 'ਤੇ ਲਓ, ਨਾ ਕਿ ਇਮੋਸ਼ਨਲੀ ਅਟੈਚ ਹੋ ਉਹਨਾਂ ਨਾਲ, ਨਾ ਕਿ ਸਿਰਫ ਸੁਣਿਆ ਕੀਤਾ ਬਸ ਨੱਚੇ ਟੱਪੇ, ਦੈਟਸ ਇਟ, ਇੰਜੋਏ ਕਰੋ। ਚੰਗੀ ਚੀਜ਼ ਆ, ਚੰਗੀ ਚੀਜ਼ ਨੂੰ ਅੱਗੇ ਪਹੁੰਚਾਓ, ਸੇਧ ਦਿਓ। ਹੁਣ ਜਿੱਥੇ ਲੋਕਾਂ ਨੇ ਰਫਲਾ ਬੰਦੂਕਾਂ ਵਾਲੇ ਗਾਣੇ ਸੁਣੇ ਉੱਥੇ ਗੱਡੀਆਂ ਵਾਲੀ ਤਾਰੋ, ਸੱਭਿਆਚਾਰਕ ਹਰਭਜਨ ਮਾਨ ਉਹਨਾਂ ਨੂੰ ਵੀ ਸੁਣਨ ਵਾਲੇ ਬੰਦੇ ਬੈਠੇ ਆ। ਬਿਲਕੁਲ ਬਿਲਕੁਲ। ਸੋ ਇਹ ਜ਼ਰੂਰੀ ਨਹੀਂਗਾ ਕਿ ਅਸੀਂ ਹਥਿਆਰਾਂ ਵਾਲੇ ਗਾਣੇ ਗਾ ਕੇ ਹਿੱਟ ਕਰ ਸਕਦੇ ਹਾਂ, ਔਰ ਕਲਾਕਾਰ ਦਾ ਇਹ ਫਰਜ਼ ਹੁੰਦਾ ਕਿ ਜਦੋਂ ਵੀ ਕੋਈ ਕਲਾਕਾਰ ਨਾਮ ਬਣਾਉਂਦਾ ਆਪਦਾ, ਬੱਚੇ ਆ ਉਹਨੂੰ ਆਪਦਾ ਆਈਡਲ ਮੰਨ ਲੈਂਦੇ ਆ। ਬਿਲਕੁਲ। ਜਿਵੇਂ ਅਸੀਂ ਸ਼ਾਹਰੁਖ ਖਾਨ ਹੋਣਾ ਨੂੰ ਆਪਦਾ ਆਈਡਲ ਮੰਨ ਲਿਆ, ਕਿਸੇ ਹੋਰ ਐਕਟਰ ਨੂੰ, ਜੋ ਸ਼ਾਹਰੁਖ ਕਰੂਗਾ ਉਹ ਮੈਂ ਕਰੂੰਗਾ, ਮੈਂ ਉਹਦੀ ਰੀਸ ਕਰੂੰਗਾ, ਜੋ ਸਿਗਰਟ ਪੀਂਦਾ ਤਾਂ ਮੈਂ, ਸੰਜੇ ਦੱਤ ਨੂੰ ਦੇਖ ਕੇ ਕਿੰਨੇ ਮੁੰਡੇ ਸਜਟਾਂ। ਸੋ ਮੇਰਾ ਕਹਿਣਾ ਇਹ ਸੀਗਾ ਕਿ ਜ਼ਰੂਰੀ ਨਹੀਂ ਰਫਲਾਂ ਹਥਿਆਰਾਂ ਵਾਲੇ ਗੀਤ ਹੀ ਗਾਉਣੇ ਆ, ਹੋਰ ਬੜੇ ਗੀਤ ਗਾਉਣ ਵਾਲੇ ਹੈਗੇ ਆ। ਔਰ ਜਿੱਥੋਂ ਤੱਕ ਕਹਿ ਦਿੰਦੇ ਨੱਚਣ ਟੱਪਣ ਵਾਲੀ ਗੱਲ ਆ, ਤਾਂ ਹੋਰ ਬੜੇ ਗੀਤ ਹੈਗੇ ਆ ਨੱਚਣ ਟੱਪਣ ਵਾਲੇ ਵੀ, ਬੀਟ ਸੌਂਗ ਬੜੇ ਵਧੀਆ ਹੈਗੇ, ਦੇ ਲੈ ਗੇੜਾ ਅੱਗੇ ਗੀਤ ਹੈਗੇ ਉਹਨਾਂ 'ਚ। ਸੋ ਜਿੱਥੋਂ ਤੱਕ ਹੁਣ ਚਮਕੀਲਾ ਉਸਤਾਦ ਜੀ ਦੀ ਡੈਥ ਹੋ ਗਈ ਸੀਗੀ ਅਤੇ ਉਹਨਾਂ ਨੂੰ ਮਰਵਾਇਆ ਗਿਆ, ਮਰਵਾਇਆ ਗਿਆ ਇੱਕ ਸਾਜਿਸ਼ ਦੇ ਤਹਿਤ। ਸੋ ਕਾਰਨ ਬਣਾ ਤਾ ਵੀ ਗੰਦੇ ਗੀਤ ਗਾਉਂਦੇ, ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ। ਕੀ ਚਮਕੀਲੇ ਨੇ ਸਾਥੋ ਬਾਬਾ ਖੋਲਿਆ ਤੇਰਾ ਨਨਕਾਣਾ ਨਹੀਂ ਗਾਇਆ? ਕੀ ਚਮਕੀਲੇ ਨੇ ਤਲਵਾਰ ਮੈਂ ਕਲੰਗੀ ਧਰਦੀ ਹੈ ਨਹੀਂ ਗਾਇਆ? ਸੋ ਇੱਕ ਕਲਾਕਾਰ ਆ, ਅੱਜ ਮੈਂ ਇੱਥੇ ਹਾਂ, ਮੈਨੂੰ ਕੱਲ੍ਹ ਨੂੰ ਕਿਤੇ ਕਵਿਸ਼ਰੀ ਹੋ ਰਹੀ ਆ, ਮੈਨੂੰ ਕਵਿਸ਼ਰੀ ਵੀ ਆਉਂਦੀ, ਮੈਂ ਕਵਿਸ਼ਰੀ ਕਰੂੰਗਾ। ਜੇ ਕਿਤੇ ਸ਼ਬਦ ਗਾਇਨ ਹੋ ਰਿਹਾ, ਮੈਂ ਪੱਗ ਬੰਨ ਕੇ ਮੈਂ ਸ਼ਬਦ ਵੀ ਗਾ ਸਕਦਾ। ਜੇ ਕਿਤੇ ਗਜ਼ਲ ਗਾਉਣੀ ਹੈ ਤਾਂ ਗਜ਼ਲ ਵੀ ਗਾ ਸਕਦੀ ਹਾਂ। ਜੇ ਕਿਤੇ ਯੰਗ ਜਨਰੇਸ਼ਨ ਆ ਤਾਂ ਨੱਚਣ ਟੱਪਣ ਦਾ ਮੂਡ ਆ ਅਤੇ ਉੱਥੇ ਫਿਰ ਉੱਦਾਂ ਦਾ ਮਾਹੌਲ ਹੋ ਜਾਂਦਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਗੀਤ ਨੂੰ ਗੀਤ ਦੇ ਤੌਰ 'ਤੇ ਲਓ, ਐਂਟਰਟੇਨਮੈਂਟ ਦੇ ਤੌਰ 'ਤੇ ਲਓ, ਉਹਨੂੰ ਸੀਰੀਅਸ ਨਾ ਲਓ ਬਸ। ਔਰ ਜੋ ਤੁਹਾਡੇ ਹੱਥ 'ਚ ਆ ਮੋਬਾਈਲ, ਇਹ ਸਿਰਫ ਇੱਕ ਥੋੜ੍ਹੀ ਜਿਹੀ ਇੰਚ ਦੀ ਚੀਜ਼ ਨਹੀਂ ਗੀ, ਇਹ ਬੜੀ ਤਕੜੀ ਚੀਜ਼ ਆ, ਔਰ ਇਹਦਾ ਸਹੀ ਇਸਤੇਮਾਲ ਕਰੋ, ਚੰਗੇ ਮੈਸੇਜ ਲੋਕਾਂ ਤੱਕ ਪਹੁੰਚਾਓ, ਨੈਗੇਟਿਵਿਟੀ ਨਾ ਪਹੁੰਚਾਓ ਲੋਕਾਂ ਤੱਕ ਕਿ ਲੋਕੀ ਹਿੰਸਾ ਦੇ ਵਿੱਚ ਜਾਤ ਧਰਮ ਦਾ ਵਿਰੋਧ। ਸੋ ਥੈਂਕ ਯੂ ਜੀ। ਬਾਕੀ ਜਨਰਾਜ ਜੀ, ਜਿਹੜਾ ਤੁਹਾਡਾ ਨਵਾਂ ਗਾਣਾ ਆ ਰਿਹਾ ਉਹਦੇ ਬਾਰੇ ਜਾਣਕਾਰੀ ਜੀ? ਨਵਾਂ ਗਾਣਾ ਮੇਰਾ ਖਿਆਲ ਅੱਧਾ ਕੁ ਘੰਟਾ ਪਹਿਲਾਂ ਜਸ ਰਿਕਾਰਡ ਕੰਪਨੀ ਦੇ ਬੈਨਰ ਤੋਂ ਰਿਲੀਜ਼ ਹੋ ਚੁੱਕਿਆ ਹੈ, ਔਰ ਮੈਂ ਉਮੀਦ ਕਰਦਾ ਕਿ ਗਾਣੇ 'ਤੇ ਸਾਡੀ ਜਿੰਨੀ ਕੁ ਦਿਲੋਂ ਅਸੀਂ ਮਿਹਨਤ ਕੀਤੀ ਟੀਮ ਨੇ, ਸਾਰੀ ਨੇ ਸਾਡੀ ਨੇ, ਬਾਈ ਮਿੰਟੂ ਮਹਿਤਾਬ ਨੇ ਉਹਨੂੰ ਲਿਖਿਆ ਗੀਤ ਨੂੰ, ਔਰ ਮਿਊਜ਼ਿਕ ਦਿੱਤਾ ਐਮ ਵੀਰ ਸਾਹਿਬ ਨੇ ਸਾਡੇ, ਅਤੇ ਇਹ ਟੀਮ ਵਰਕ ਹੈ ਜੀ ਸਾਡਾ। ਉਹ ਟੀਮ ਦੇ ਵਿੱਚ ਮਿੰਟੂ ਮਹਿਤਾਬ, ਬਾਈ ਸਾਜਨ ਸਿੰਘ ਕੁਹਾੜ, ਜਸਵੀਰ ਗੁਣਾ ਚੋਰੀ ਆ ਸਾਡੇ ਸਰੀ ਤੋਂ, ਜੈਜ਼ ਭਾਅ ਜੀ, ਅਤੇ ਸਾਡੇ
ये साडा सारा चार पंजा का ही साडा सारे दी टीम वर्क है और असीं रल मिल के करते हैं काम क्योंकि सारे नूं ही बहुत खुशी होंदी है क्योंकि जे जे कोई उन्हां दा आर्टिस्ट नाम बना के अप हो रहा तो उन्होंने बहुत बाई होना खुशी होंगी इस चीज़ की पर अधूरे काम बहुत सोहना बाई मिंटू ने लिखिया गीत और म्यूजिक भी सोहना होया वह जस रिकॉर्ड ने उन्होंने रिलीज़ किया है और यही मैसेज दिता गया कि आप मालिक नूं एक अरदास की है कि तंदुरुस्तियां देवी मेरे मालिक का काम तो अधूरे हले बाड़े पे है। मैं दो बोल सुना भी सुना जी ਹੋ ਮਸਾਂ ਬੂਰ ਪਿਆ ਸਾਡੇ ਅਰਮਾਨਾਂ ਨੂੰ ਨਾ ਕਿਤੇ ਨੋਲ ਕਰਨਾ ਥੱਲੇ ਦੱਬਦੀ ਫੇਲ ਹੋਈਆਂ ਵੇ ਕਿਸੀ ਨਾ ਸਾਰੀਆਂ ਰੱਬਾ ਤੇਰੇ ਉੱਤੇ ਆਸ ਟਿੱਕੀ ਸਭ ਦੀ ਤੇਰੇ ਹੀ ਸਹਾਰੇ ਨਾਲ ਕਰਨੇ ਨੇ ਸਾਥ ਲੱਗੇ ਜਿਹੜੇ ਜ਼ਿੰਦਗੀ ਨੂੰ ਜਾਲੇ ਪਏ ਦੇਨੀ ਮੇਰੇ ਦਾਤੇ ਕੰਮ ਤਾਂ ਅਧੂਰੇ ਹਾਂ ਬਾਣੇ ਪਏ ਤੰਦਰੁਸਤੀਆਂ ਦੇਨੀ ਮੇਰੇ ਮਾਲਕਾ ਕੰਮ ਤਾਂ ਅਧੂਰੇ ਹਾਂ ਬਾਣੇ ਪਏ ਰੋਡ ਵਾਂਗ ਰਾਜੋ ਅੱਖ ਚ ਰੜਕਦੇ ਜਿਹੜੇ ਹੱਟੀ ਭੱਠੀ ਉੱਤੇ ਜਾ ਕੇ ਕਹਿੰਦੇ ਆ ਠੰਡੇ ਕਰ ਕਰ ਰੱਖੇ ਮੁੰਡਾ ਉਹਨਾਂ ਨੂੰ ਦਿਲ ਚ ਜੋ ਮੰਗਦੇ ਜਵਾਲੇ ਪਏ ਆ ਸਰ ਅਸੀਂ ਚਾਹਵਾਂਗੇ ਤੁਸੀਂ ਗੱਡੀਆਂ ਵਾਲੀ ਤਾਰੋ ਉਹਦਾ ਵੀ ਥੋੜ੍ਹਾ ਸੁਣਾਓ ਸਾਡੇ ਜੀ ਜੀ ਜ਼ਰੂਰ ਸੁਣਾਵਾਂਗੇ ਗੱਡੀਆਂ ਵਾਲੀ ਤਾਰੋ ਤਾਂ ਮੇਰੀ ਰੂਹ ਆ ਔਰ ਬਹੁਤ ਪਸੰਦ ਕੀਤਾ ਪੰਜਾਬੀਆਂ ਨੇ ਗੀਤ ਨੂੰ ਅਤੇ ਗੀਤ ਥੋੜ੍ਹਾ ਜਿਹਾ ਲੰਮਾ ਅਤੇ ਬਾਕੀ ਤਾਂ ਸੁਣਿਆ ਹੀ ਮੈਂ ਥੋੜ੍ਹਾ ਥੋੜ੍ਹੇ 2 ਮਿੰਟ ਦਾ ਮੈਂ ਸੁਣਾ ਦਿੰਦਾ ਵਾਲੇ ਸਾਡੇ ਪਿੰਡੇ ਆਏ ਮਨਜਾਰੇ ਸ਼ਾਮ ਦਾੜ ਵਿੱਚ ਪਿੰਡ ਦੇ ਝੜਦੇ ਪਾਸੇ ਕਰੇ ਉਤਾਰੇ ਲੰਮ ਸਲੰਮੀਆਂ ਬੰਗ ਵਰਗੀਆਂ ਸੀ ਪਿੰਡ ਚਾਰਨ ਕੁੜੀਆਂ ਰੰਗ ਮੁਸ਼ਕੀ ਤੇ ਨੈਣ ਨਰਗ ਸੀ ਖੰਡ ਮਿਸ਼ਰੀ ਦੀਆਂ ਪੁੜੀਆਂ ਉਹ ਇੱਕ ਦਿਨ ਗਲੀ ਚ ਫੋਕਾਂ ਦੇ ਕੇ ਲੰਘੇ ਇੱਕ ਮਨਜਾਰੀ ਚਿੱਤ ਕਰਦਾ ਨਾ ਪੁੱਛ ਲਾ ਉਹਦਾ ਲੱਗਦੀ ਬਹੁਤ ਪਿਆਰੀ ਮੇਰੇ ਕੋਲੋਂ ਲੰਘਦੀ ਲੰਘਦੀ ਹੱਸ ਕੇ ਟਿੱਚਰ ਕਰ ਗਈ ਵੇ ਤੂੰ ਵੀ ਕੁਝ ਲੈ ਲੈ ਸਰਦਾਰਾ ਜਾਨ ਕੱਢ ਕੇ ਧਰ ਗਈ ਉਹ ਇੱਕ ਦਿਨ ਮੇਰੀ ਭਾਬੀ ਨੇ ਸੀ ਚਰਖਾ ਕੱਤ ਕੇ ਧਰਤਾ ਚੋਰੀ ਚੋਰੀ ਮੈਂ ਚਰਖੇ ਦਾ ਟਕੜਾ ਵਿੰਗਾ ਕਰਤਾ ਦੂਜੇ ਦਿਨ ਜਾਂ ਚਰਖਾ ਢਾਇਆ ਚਰਖਾ ਤੰਦ ਤਰੇੜੇ ਭਾਬੀ ਕਹਿੰਦੀ ਗੱਲ ਸੁਣ ਦਿਓ ਰਾਵੇ ਗੱਲ ਸੁਣ ਹੋ ਕੇ ਨੇੜੇ ਬੇ ਨਿੱਕਾ ਜਿਹਾ ਕੰਮ ਕਰਦੇ ਮੇਰੇ ਛੇਤੀ ਉੱਡ ਕੇ ਜਾਵੀ ਪਿੰਡ ਵਿੱਚ ਫਿਰਦੀ ਹੋਣੀ ਗੱਡੀਆਂ ਵਾਲੀ ਸੱਦ ਕੇ ਲਿਆਵੀ ਉਹ ਭਾਬੀ ਦੀ ਗੱਲ ਸੁਣ ਕੇ ਮੈਂ ਵੀ ਪੈਰ ਜੁੱਤੀ ਨਾ ਪਾਈ ਮਾਰ ਦੜੂ ਕੇ ਤਰਦੀ ਜਾਂਦੀ ਜਾ ਤੇਰੀ ਮੁਰਗਾਈ ਹੱਸ ਕੇ ਕਹਿੰਦੀ ਵੇ ਸਰਦਾਰਾ ਹੱਸ ਕੇ ਕਹਿੰਦੀ ਵੇ ਸਰਦਾਰਾ ਕਿੱਧਰ ਫਰਨਾ ਭੱਜਿਆ ਸੰਗ ਦੇ ਜੇ ਨੇ ਕਹਿ ਦਿੱਤਾ ਤੈਨੂੰ ਭਾਬੀ ਨੇ ਘਰੇ ਸੱਦਿਆ ਉਹ ਮੇਰੇ ਪਿੱਛੇ ਪਿੱਛੇ ਤੁਰ ਪਈ ਭਰੀਆਂ ਦੀ ਪਟਰਾਣੀ ਸੁਨੀਆਂ ਗਲੀਆਂ ਸਿਖਰ ਦੁਪਹਿਰਾਂ ਜਾਣ ਤੁਰੇ ਸੰਦੇਸ਼ ਦੇਣਾ ਚਾਹੂੰਗਾ ਕਿ ਜਿੰਨੇ ਦਰਸ਼ਕ ਵੇਖ ਰਹੇ ਆ ਕਿ ਹਮੇਸ਼ਾ
चंगा सुनो, चंगा लिखो, चंगा गाओ ते सरबत दा भला मंगो, क्योंकि जे सरबत दा भला मंगोगे तो तुहाडा अपना भला होगा। सो हमेशा नेक दिली दे नाल, मेहनत दे नाल अपनी जिहड़ी भी तुसीं फील्ड च काम कर रहे हो उहदे च करदे रहो, और तुहाडी मेहनत नूं किते ना किते तां परमात्मा जरूर रंग भाग लाउंदा है। ते कदे हौसला नहीं अंदरों, मैं मेरे उत्ते मतलब बहुत इदां दे सिचुएशन आईआं, पर फिर भी कितने ना कितने आपदे आप नूं मैं टुटण नहीं दिता गा। और बहुत दुख लगा परसों मैनू खबर सुन के कि बॉलीवुड दे बहुत अच्छा एक्टर किन्नियां सोहणियां फिल्मां, किन्ने सोहणे मैसेज दिते आ। सुशांत सिंह राजपूत होना ने फाह लैके आत्महत्या कर ली सी। सो बहुत दुख होंदा कि कितने ना कितने जदों तुसीं गल्लां आपदे दिल दे विच लुकोई रखते हैं किसी नूं दसदे नहीं। सो मैं कहना कि सोशल डिस्टेंस रखो, इमोशनल डिस्टेंस ना रखो। सोशल डिस्टेंस रखो, इमोशनल डिस्टेंस ना रखो। आपके दोस्तों मित्रां नाल, घरदिआं नाल, परिवार नाल आपके दिल दीआं गल्लां करदे रहो। मन हल्का हुंदा, दिल हल्का हुंदा, हो सकदा तुहाडी किसी ना किसी समस्या का हल जरूर होवे इन्हां गल्लां चों। ते बाकी सारे दर्शकां नूं फिर तो बहुत धन्यवाद करदा, प्राइम उहदे वेख रहे आ। सो चैनल नूं सबसक्राइब करना जी सारिआं ने, वध तों वध, और शेयर करना जी जे चंगा लगे तां, क्योंकि तां जो ये एक हल्लाशेरी होंदी है बंदा फिर हल्लाशेरी नाल ही, तां जो साडे भरा गिल साहब, साडे प्राइम उहदे दी सारी टीम, तां जो हौसले दे नाल ये काम करदे रहिण। सो थैंक यू जी, बहुत मेहरबानी, धन्यवाद। धन्यवाद प्यारे दर्शकों, अज असी पहुँचे सी मोगा जिला के पिंड रामूवाला नवां विखे, जिथे कि आपां सिंगर दिलराज नाल कीतियां हन दिल दीआं गल्लां। उम्मीद करते हैं कि तुहानूं ये साडी इंटरव्यू जरूर पसंद आएगी, इस अते तुसीं इस नूं वध तों वध लाइक अते शेयर करोगे। प्रेम उदे लई मोगा तों जोगिंदर गिल दे नाल कैमरामैन बलजीत धालीवाल दी रिपोर्ट।